ਤੇ ਏਡੇ ਏਡੇ ਤਾਰੇ ਨੇ ਜਿਹਦੇ 'ਚ ਅਰਬਾਂ ਖਰਬਾਂ ਸੂਰਜ ਵੀ ਥੋੜ੍ਹੇ ਪੈ ਜਾਂਦੇ ਨੇ, ਜੇ ਉਹਦੇ ਵਿੱਚ ਸਮਾਉਣੇ ਹੋਣ, ਉਹ ਇੰਨੇ ਵੱਡੇ ਨੇ। ਤੇ ਫਿਰ ਉਹਨਾਂ ਤੋਂ ਵੱਡਾ ਹੁਕਮ ਹੈ ਪ੍ਰਮਾਤਮਾ ਦਾ, ਜਿਹੜਾ ਸਾਰਾ ਕੁਝ ਚਲਾ ਰਿਹਾ ਹੈ। ਪਰ ਵਾਹਿਗੁਰੂ ਨੇ ਜਿਹੜੇ ਲੌ ਬਣਾਏ ਨੇ, ਜਿਹੜੇ ਨਿਯਮ ਬਣਾਏ ਨੇ, ਕਿੰਨੇ ਹੀ ਤਾਰੇ ਘੁੰਮ ਰਹੇ ਨੇ, ਸੂਰਜ ਘੁੰਮ ਰਿਹਾ ਹੈ, ਅਰਬਾਂ ਖਰਬਾਂ ਤਾਰੇ ਜਿਹੜੇ ਨੇ ਉਹ ਅਲੱਗ-ਅਲੱਗ ਗਲੈਕਸੀਜ਼ ਵਿੱਚ ਘੁੰਮ ਰਹੇ ਨੇ, ਸਾਡੀ ਧਰਤੀ ਘੁੰਮ ਰਹੀ ਹੈ, ਪਰ ਕਦੇ ਆਪਸ ਵਿੱਚ ਟਕਰਾਅ ਨਹੀਂ ਹੁੰਦਾ। ਪਰ ਕੀ ਕਦੇ ਸੋਚਿਆ ਜਿਹੜਾ ਇਹ ਸਾਡਾ ਸਰੀਰ ਹੈ, ਜਿਹਨੂੰ ਅਸੀਂ ਸ਼ੀਸ਼ੇ ਦੇ ਸਾਹਮਣੇ ਖੜ ਕੇ ਸਵਾਰਦੇ ਹਾਂ, ਜਦੋਂ ਇਹਨੂੰ ਵਾਹਿਗੁਰੂ ਨੇ ਘੜਿਆ ਸੀ ਉਦੋਂ ਸਾਡੀ ਮਰਜ਼ੀ ਨਹੀਂ ਸੀ ਚੱਲੀ। ਉਹ ਬ੍ਰਹਿਮੰਡ ਦੇ ਵਿੱਚ ਉਸ ਵਾਹਿਗੁਰੂ ਦਾ ਹੁਕਮ ਕਿਵੇਂ ਕੰਮ ਕਰ ਰਿਹਾ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਹੁਕਮੀ ਹੋਵਣ ਆਕਾਰ, ਹੁਕਮ ਨ ਕਹਿਆ ਜਾਈ। ਹੁਕਮੀ ਹੋਵਣ ਜੀ, ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ। ਇਕ ਨਾ ਹੁਕਮੀ ਬਖਸ਼ੀਸ਼, ਇਕ ਹੁਕਮੀ ਸਦਾ ਪਵਾਈਐ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੈ, ਤਾਹੂ ਮੈਂ ਕਹਿ ਨਾ ਕੋਏ। ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਆਪਣੀ ਪਾਵਨ ਪਵਿੱਤਰ ਬਾਣੀ ਜਪਜੀ ਸਾਹਿਬ ਦੇ ਅੰਦਰ ਬੜੀ ਮਹਾਨ ਬਖਸ਼ਿਸ਼, ਕਿਰਪਾ, ਰਹਿਮਤ ਕਰ ਰਹੇ ਹਨ। ਪਹਿਲੀ ਪੌੜੀ ਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਪਰਮਾਤਮਾ ਦੇ ਹੁਕਮ ਦੀ ਗੱਲ ਕੀਤੀ ਸੀ, ਬਈ ਹੁਕਮ ਮੰਨਣ ਤੋਂ ਬਿਨਾਂ, ਭਾਣੇ ਵਿੱਚ ਰਹਿਣ ਤੋਂ ਬਿਨਾਂ, ਰਜ਼ਾ 'ਚ ਰਹਿਣ ਤੋਂ ਬਿਨਾਂ ਕਿਸੇ ਵੀ ਹੋਰ ਤਰੀਕੇ ਨਾਲ ਸਚਿਆਰ ਨਹੀਂ ਹੋਇਆ ਜਾ ਸਕਦਾ। ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਇਹ ਗੁਰੂ ਸਾਹਿਬ ਜੀ ਨੇ ਜਪਜੀ ਸਾਹਿਬ ਦੀ ਪਹਿਲੀ ਪੌੜੀ ਦੀ ਲਾਸਟ ਪੰਕਤੀ ਦੇ ਵਿੱਚ ਬਖਸ਼ਿਸ਼ ਕੀਤੀ ਹੈ। ਜਿਹੜੀ ਅੱਗੇ ਦੂਜੀ ਪੌੜੀ ਸ਼ੁਰੂ ਹੁੰਦੀ ਹੈ, ਹੁਣ ਜਿਹੜੇ ਹੁਕਮ ਦੀ ਗੱਲ ਪਾਤਸ਼ਾਹ ਜੀ ਪਹਿਲੀ ਪੌੜੀ 'ਚ ਕਰ ਆਏ ਨੇ, ਉਸੇ ਹੁਕਮ ਦੀ ਹੁਣ ਵਿਆਖਿਆ ਕਰ ਰਹੇ ਨੇ ਦੂਜੀ ਪੌੜੀ 'ਚ। ਬਈ ਉਹ ਹੁਕਮ ਹੈ ਕੀ, ਉਹ ਹੁਕਮ ਕਿਵੇਂ ਵਰਤਦਾ ਹੈ, ਉਹ ਬ੍ਰਹਿਮੰਡ ਦੇ ਵਿੱਚ ਉਸ ਵਾਹਿਗੁਰੂ ਦਾ ਹੁਕਮ ਕਿਵੇਂ ਕੰਮ ਕਰ ਰਿਹਾ, ਸਾਡੇ ਜੀਵਨ 'ਚ ਉਹਦਾ ਹੁਕਮ ਕਿਵੇਂ ਕੰਮ ਕਰ ਰਿਹਾ। ਕੀ ਕੋਈ ਬੰਦਾ ਉਹਦੇ ਹੁਕਮ ਤੋਂ ਬਾਹਰ ਹੋ ਸਕਦਾ ਹੈ? ਕੋਈ ਮਨੁੱਖ ਜੇ ਆਪਣੀ ਮਰਜ਼ੀ ਨਾਲ ਚਾਹੇ ਵੀ ਮੈਂ ਹੁਕਮ ਨਹੀਂ ਮੰਨਦਾ, ਮੈਂ ਹੁਕਮ ਤੋਂ ਬਾਹਰ ਹੋਵਾਂਗਾ, ਕੀ ਉਹ ਬੰਦਾ ਰੱਬ ਦੇ ਹੁਕਮ ਤੋਂ ਬਾਹਰ ਹੋ ਸਕਦਾ ਹੈ? ਗੁਰੂ ਸਾਹਿਬ ਜੀ ਦੂਜੀ ਪੌੜੀ ਵਿੱਚ ਇਹੀ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਬਖਸ਼ਿਸ਼ ਕਰ ਰਹੇ ਨੇ। ਹੁਕਮੀ ਹੋਵਣ ਆਕਾਰ, ਹੁਕਮ ਨ ਕਹਿਆ ਜਾਈ। ਹੁਕਮੀ ਹੋਵਣ ਆਕਾਰ, ਜਿਹੜਾ ਆਕਾਰ ਹੈ ਨਾ, ਇਹ ਸ਼ਬਦ ਵਿੱਚ ਬੜੀ ਗਹਿਰਾਈ ਹੈ ਔਰ ਆਪਣੇ ਆਪ ਵਿੱਚ ਇਹ ਸ਼ਬਦ ਬਹੁਤ ਵਿਸ਼ਾਲ ਹੈ, ਬਹੁਤ ਵੱਡਾ ਹੈ। ਆਕਾਰ ਜਿਹਦੇ ਵਿੱਚ ਪੂਰਾ ਬ੍ਰਹਿਮੰਡ ਆ ਜਾਂਦਾ ਹੈ, ਕਿੰਨੀਆਂ ਹੀ ਗਲੈਕਸੀਆਂ ਆ ਜਾਂਦੀਆਂ ਨੇ, ਧਰਤੀ ਆ ਜਾਂਦੀ ਹੈ, ਸੂਰਜ ਆ ਜਾਂਦਾ ਹੈ, ਚੰਦਰਮਾ ਆ ਜਾਂਦਾ ਹੈ, ਵੱਡੇ ਤੋਂ ਵੱਡੇ ਤਾਰੇ ਆ ਜਾਂਦੇ ਨੇ, ਮਨੁੱਖ ਆ ਜਾਂਦਾ ਹੈ, ਪੰਛੀ ਆ ਜਾਂਦੇ ਨੇ, ਰੁੱਖ ਬੂਟੇ ਆ ਜਾਂਦੇ ਨੇ। ਸਤਿਗੁਰੂ ਕਹਿੰਦੇ ਜੋ ਤੁਸੀਂ ਇਹਨਾਂ ਅੱਖਾਂ ਨਾਲ ਵੇਖਦੇ ਹੋ, ਪੂਰੇ ਦਾ ਪੂਰਾ ਪਸਾਰਾ, ਚਾਹੇ ਇੱਕ ਰੇਤ ਦਾ ਕਣ ਹੈ ਤੇ ਚਾਹੇ ਇਸ ਬ੍ਰਹਿਮੰਡ ਦਾ ਵੱਡੇ ਤੋਂ ਵੱਡਾ ਤਾਰਾ ਹੈ, ਉਹ ਵੀ ਉਹਦੇ ਹੁਕਮ ਦੇ ਨਾਲ ਹੀ ਆਕਾਰ ਦੇ ਵਿੱਚ ਆਇਆ। ਉਹਦੇ ਹੁਕਮ ਦੇ ਨਾਲ ਹੀ ਸਾਰਾ ਕੁਝ ਬਣਿਆ। ਜਪਜੀ ਸਾਹਿਬ ਦੀ ਬਾਣੀ 'ਚ ਨਾ ਇੱਕ ਜਗ੍ਹਾ ਗੁਰੂ ਸਾਹਿਬ ਨੇ ਇਹ ਵੀ ਬਖਸ਼ਿਸ਼ ਕੀਤੀ ਸੀ, ਕੀਤਾ ਪਸਾਓ ਏਕੋ ਕਵਾਓ, ਵੀ ਇੱਕੋ ਹੁਕਮ ਦੇ ਨਾਲ ਪੂਰੇ ਬ੍ਰਹਿਮੰਡ ਦੀ ਰਚਨਾ ਹੋ ਗਈ। ਸਤਿਗੁਰੂ ਕਹਿੰਦੇ ਨੇ ਜੇ ਉਸ ਵਾਹਿਗੁਰੂ ਦੇ ਹੁਕਮ ਦੀ ਗੱਲ ਕਰੀਏ ਤੇ ਹੁਕਮ ਦੇ ਵਿੱਚ ਹੀ ਹਰ ਚੀਜ਼ ਦੀ ਸਿਰਜਣਾ ਹੁੰਦੀ ਹੈ। ਹੁਕਮੀ ਹੋਵਣ ਆਕਾਰ, ਜੇ ਅਸੀਂ ਆਪਣੇ ਸਰੀਰ ਵੱਲ ਵੀ ਧਿਆਨ ਦਈਏ
ਤੇ ਸਾਡਾ ਸਰੀਰ ਵੀ ਉਸ ਵਾਹਿਗੁਰੂ ਦੇ ਹੁਕਮ ਦੇ ਵਿੱਚ ਹੀ ਬਣਿਆ, ਕਿਉਂਕਿ ਉਹਦੇ ਹੁਕਮ ਦੇ ਵਿੱਚ ਹੀ ਘੜਿਆ ਗਿਆ। ਸਾਡੀ ਉੱਥੇ ਮਰਜ਼ੀ ਨਹੀਂ ਸੀ ਚੱਲੀ। ਜਦੋਂ ਪ੍ਰਮਾਤਮਾ ਨੇ ਸਾਨੂੰ ਜਨਮ ਦੇਣਾ ਸੀ, ਧਰਤੀ ਤੇ ਭੇਜਣਾ ਸੀ, ਉਹਨੇ ਬੁਲਾ ਕੇ ਪੁੱਛਿਆ ਨਹੀਂ ਸੀ ਵੀ ਤੁਹਾਨੂੰ ਕਿਵੇਂ ਦਾ ਮਾਂ ਪਿਓ ਚਾਹੀਦਾ, ਕਿਹੜੇ ਦੇਸ਼ 'ਚ ਜਨਮ ਲੈਣਾ, ਕਿਹੜੀ ਧਰਤੀ ਤੇ ਜਨਮ ਲੈਣਾ, ਕਿਵੇਂ ਦਾ ਤੁਹਾਡਾ ਮੂੰਹ ਮੱਥਾ ਹੋਣਾ ਚਾਹੀਦਾ, ਕਿਵੇਂ ਦਾ ਨੱਕ ਹੋਣਾ ਚਾਹੀਦਾ, ਕਿਵੇਂ ਦੇ ਦੰਦ ਹੋਣੇ ਚਾਹੀਦੇ ਨੇ, ਕਿੰਨਾ ਕੁ ਕੱਦ ਹੋਣਾ ਚਾਹੀਦਾ ਤੇ ਕਿਵੇਂ ਦਾ ਰੰਗ ਹੋਣਾ ਚਾਹੀਦਾ, ਨਹੀਂ ਸੀ ਪੁੱਛਿਆ। ਜੋਰ ਨ ਜੀਵਨ ਮਰਨ ਨਹਿ ਜੋਰ, ਵਾਹਿਗੁਰੂ ਨੇ ਆਪਣੀ ਮਰਜ਼ੀ ਨਾਲ ਹੀ ਬਣਾਤਾ। ਪੁੱਛ ਨਾ ਸਾਜੇ, ਪੁੱਛ ਨਾ ਢਾਹੇ, ਪੁੱਛ ਨਾ ਲੇਵੈ ਦੇ। ਗੁਰੂ ਸਾਹਿਬ ਫਰਮਾਉਂਦੇ ਨੇ ਉਹ ਪੁੱਛ ਕੇ ਨਹੀਂ ਸਾਜਦਾ। ਅਸੀਂ ਥੋੜ੍ਹਾ ਜਿਹਾ ਇਹਨੂੰ ਹੋਰ ਗਹਿਰਾਈ 'ਚ ਸਮਝ ਸਕਦੇ ਹਾਂ। ਮੰਨ ਲਓ ਅਸੀਂ ਆਪਣੇ ਜੀਵਨ ਵਿੱਚ ਨਾ ਕੋਈ ਵੀ ਚੀਜ਼ ਖਰੀਦਣੀ ਹੋਵੇ, ਮੰਨ ਲਓ ਆਪਣੇ ਲਈ ਕੱਪੜੇ ਹੀ ਖਰੀਦਣੇ ਨੇ, ਤੇ ਅਸੀਂ ਕਹਿੰਦੇ ਹਾਂ ਵੀ ਮੈਨੂੰ ਇਸ ਤਰ੍ਹਾਂ ਦੇ ਕੱਪੜੇ ਪਾਉਣੇ ਚੰਗੇ ਲੱਗਦੇ ਨੇ। ਅਸੀਂ ਆਪਣੀ ਮਰਜ਼ੀ ਦੇ ਨਾਲ ਉਸ ਤਰ੍ਹਾਂ ਦੇ ਕੱਪੜੇ ਖਰੀਦਨੇ ਆ। ਫਿਰ ਜਦੋਂ ਉਹਨਾਂ ਕੱਪੜਿਆਂ ਦੀ ਸਿਲਾਈ ਕਰਾਉਣੀ ਹੁੰਦੀ ਹੈ, ਉਦੋਂ ਵੀ ਦੱਸਦੇ ਹਾਂ ਟੇਲਰ ਨੂੰ ਵੀ ਇਸ ਤਰ੍ਹਾਂ ਦੇ ਮੈਂ ਕੱਪੜੇ ਪਾਉਣੇ ਪਸੰਦ ਕਰਦਾ ਔਰ ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਤਿਆਰ ਕਰਨਾ ਹੈ। ਅਸੀਂ ਘਰ ਬਣਾਉਂਦੇ ਹਾਂ, ਦੱਸਦੇ ਹਾਂ ਮਿਸਤਰੀ ਨੂੰ ਵੀ ਐਵੇਂ ਦਾ ਘਰ ਬਣਨਾ ਚਾਹੀਦਾ, ਐਵੇਂ ਦਾ ਨਕਸ਼ਾ ਹੋਣਾ ਚਾਹੀਦਾ, ਇਹ ਚੀਜ਼ ਸਾਨੂੰ ਚੰਗੀ ਲੱਗਦੀ ਹੈ। ਕੁਛ ਵੀ ਖਰੀਦਦੇ ਹਾਂ, ਮੰਨ ਲਓ ਘਰ ਲਈ ਵੀ ਕੋਈ ਚੀਜ਼ ਖਰੀਦ ਕੇ ਲਿਆਉਂਦੇ ਹਾਂ ਅਤੇ ਆਪਣੀ ਮਰਜ਼ੀ ਨਾਲ ਜੋ ਸਾਨੂੰ ਚੰਗਾ ਲੱਗਦਾ ਉਹ ਚੀਜ਼ ਨੂੰ ਅਸੀਂ ਦੁਕਾਨ ਵਿੱਚੋਂ ਬਾਕੀਆਂ ਚੀਜ਼ਾਂ 'ਚੋਂ ਚੁੱਕ ਲੈਂਦੇ ਹਾਂ। ਪਰ ਕੀ ਕਦੇ ਸੋਚਿਆ ਜਿਹੜਾ ਇਹ ਸਾਡਾ ਸਰੀਰ ਹੈ, ਜਿਹਨੂੰ ਅਸੀਂ ਸ਼ੀਸ਼ੇ ਦੇ ਸਾਹਮਣੇ ਖੜ੍ਹ ਕੇ ਸਵਾਰਦੇ ਹਾਂ, ਜਦੋਂ ਇਹਨੂੰ ਵਾਹਿਗੁਰੂ ਨੇ ਘੜਿਆ ਸੀ ਉਦੋਂ ਸਾਡੀ ਮਰਜ਼ੀ ਨਹੀਂ ਸੀ ਚੱਲੀ। ਦੰਦ ਵੀ ਉਹਨੇ ਮਰਜ਼ੀ ਨਾਲ ਬਣਾਤੇ, ਨੱਕ ਵੀ ਉਹਨੇ ਮਰਜ਼ੀ ਨਾਲ ਬਣਾਤਾ, ਅੱਖਾਂ ਵੀ ਉਹਨੇ ਮਰਜ਼ੀ ਨਾਲ ਬਣਾਤੀਆਂ, ਮੱਥਾ ਵੀ ਉਹਨੇ ਮਰਜ਼ੀ ਨਾਲ ਬਣਾਤਾ। ਬੇਸ਼ੱਕ ਕੋਈ ਬੰਦਾ ਪ੍ਰਵਾਨ ਕਰੇ ਜਾਂ ਨਾ ਕਰੇ, ਵਾਹਿਗੁਰੂ ਨੇ ਘੜਤਾ, ਮਰਜ਼ੀ ਨਾਲ ਬਣਾ ਦਿੱਤਾ। ਹੁਕਮੀ ਹੋਵਣ ਆਕਾਰ, ਉੱਥੇ ਬੰਦੇ ਦੀ ਮਰਜ਼ੀ ਨਹੀਂ ਚੱਲਦੀ, ਉਹ ਮਰਜ਼ੀ ਨਾਲ ਹੀ ਸਾਜ ਦਿੰਦਾ। ਫਿਰ ਕਮਾਲ ਦੀ ਗੱਲ ਇਹ ਹੈ, ਉਹਨੇ ਕਿੰਨੇ ਹੀ ਤਰ੍ਹਾਂ ਦੇ ਜੀਵ ਸਾਜ ਦਿੱਤੇ, ਕਿੰਨੇ ਹੀ ਤਰ੍ਹਾਂ ਦੀਆਂ ਧਰਤੀਆਂ, ਕਿੱਡੇ ਵੱਡੇ ਵੱਡੇ ਤਾਰੇ ਬਣਾਤੇ, ਸੂਰਜ ਬਣਾਤਾ, ਚੰਦਰਮਾ ਬਣਾਤਾ, ਫਿਰ ਕਿੰਨੇ ਹੀ ਤਰ੍ਹਾਂ ਦੀ ਵਨਸਪਤੀ ਬਣਾਤੀ, ਵੱਡੇ ਵੱਡੇ ਸਮੁੰਦਰ ਬਣਾਤੇ। ਆਕਾਰ ਦੇ ਵਿੱਚ ਪੂਰਾ ਬ੍ਰਹਿਮੰਡ ਆ ਜਾਂਦਾ ਹੈ, ਕੀੜੀ ਤੋਂ ਲੈ ਕੇ ਹਾਥੀ ਤੱਕ, ਵੱਡੇ ਤੋਂ ਵੱਡਾ ਜੀਵ, ਛੋਟੇ ਜਿਹੇ ਫੁੱਲ ਦੇ ਪੌਦੇ ਤੋਂ ਲੈ ਕੇ ਵੱਡੇ ਤੋਂ ਵੱਡਾ ਦਰਖਤ, ਰੇਤ ਦੇ ਕਣ ਤੋਂ ਲੈ ਕੇ ਵੱਡੇ ਤੋਂ ਵੱਡਾ ਬ੍ਰਹਿਮੰਡ ਦਾ ਤਾਰਾ, ਇਹ ਉਸ ਵਾਹਿਗੁਰੂ ਦੇ ਹੁਕਮ ਦੇ ਵਿੱਚ ਬਣਿਆ। ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਈ। ਸਾਇੰਸ ਵੀ ਇਹ ਗੱਲ ਮੰਨਦੀ ਹੈ, ਜਿਹਨੂੰ ਗੁਰੂ ਸਾਹਿਬ ਜੀ ਹੁਕਮ ਕਹਿ ਰਹੇ ਨੇ, ਸਾਇੰਸ ਉਹਨੂੰ ਨਿਯਮ ਕਹਿੰਦੀ ਹੈ। ਨੇਚਰ ਦੇ ਜਿਹੜੇ ਲਾਅ ਨੇ ਸਾਇੰਸ ਕਹਿੰਦੀ ਹੈ, ਉਹਦੇ ਨਾਲ ਇਹ ਸਾਰਾ ਕੁਝ ਚੱਲਦੇ ਆ, ਵੀ ਚੱਲ ਰਿਹਾ, ਇਹ ਰੈਂਡਮ ਨਹੀਂ ਚੱਲ ਰਿਹਾ ਸਾਰਾ ਕੁਝ। ਨਿਯਮ ਨੇ ਕੁਦਰਤ ਦੇ, ਜਿਹਨੂੰ ਸਾਇੰਸ ਕਹਿੰਦੀ ਹੈ ਵੀ ਨਿਯਮਾਂ ਦੇ ਵਿੱਚ ਸਾਰਾ ਕੁਝ ਘੁੰਮ ਰਿਹਾ। ਮੰਨ ਲਓ ਧਰਤੀ ਸੂਰਜ ਤੋਂ ਕਿੰਨੀ ਦੂਰੀ 'ਤੇ ਹੈ, ਘੁੰਮ ਰਹੀ ਹੈ, ਨਿਯਮਾਂ 'ਚ ਘੁੰਮ ਰਹੀ ਹੈ। ਸੂਰਜ ਬ੍ਰਹਿਮੰਡ ਦੇ ਵਿੱਚ ਘੁੰਮ ਰਿਹਾ ਹੈ, ਚੰਦਰਮਾ ਧਰਤੀ ਦੇ ਦੁਆਲੇ ਚੱਕਰ ਲਾ ਰਿਹਾ ਹੈ, ਸਭ ਕੁਝ ਨਿਯਮਾਂ ਵਿੱਚ ਹੋ ਰਿਹਾ। ਜਿਹੜੇ ਰੂਲ ਨੇ ਕੁਦਰਤ ਦੇ, ਉਹਦੇ 'ਚ ਹੋ ਰਿਹਾ। ਪਰ ਗੁਰੂ ਸਾਹਿਬ ਉਹਨੂੰ ਹੁਕਮ ਕਹਿੰਦੇ ਨੇ ਵੀ ਇਹ ਪ੍ਰਮਾਤਮਾ ਦੇ ਹੁਕਮ 'ਚ ਹੋ ਰਿਹਾ। ਦਿਨ ਰਵ ਚੱਲੈ, ਨਿਸ ਸੱਸ ਚੱਲੈ, ਤਾਰਕਾ ਲੱਖ ਭੁਲੋਏ, ਮੁਕਾਮ ਉਹੀ ਏਕ ਹੈ, ਨਾਨਕਾ ਸੱਚ ਬੁਗੋਏ। ਫਿਰ ਗੁਰੂ ਸਾਹਿਬ ਨੇ ਵੀ ਕਿਹਾ, ਕੋ ਕਰੋੜੀ ਚਲਤ ਨਾ ਅੰਤ। ਸੂਰਜ ਵੀ ਘੁੰਮ ਰਿਹਾ ਹੈ, ਧਰਤੀ ਵੀ ਘੁੰਮ ਰਹੀ ਹੈ, ਚੰਦਰਮਾ ਵੀ ਘੁੰਮ ਰਿਹਾ ਹੈ, ਸਭ ਕੁਝ ਉਹਦੇ ਹੁਕਮ 'ਚ ਹੋ ਰਿਹਾ। ਇਸ ਚੀਜ਼ ਨੂੰ ਅਸੀਂ ਥੋੜ੍ਹਾ ਹੋਰ ਗਹਿਰਾਈ ਨਾਲ ਸਮਝ ਸਕਦੇ ਹਾਂ ਵੀ ਜਦੋਂ ਵਾਹਿਗੁਰੂ ਨੇ ਬ੍ਰਹਿਮੰਡ ਦੀ ਰਚਨਾ ਕੀਤੀ, ਧਰਤੀ ਨੂੰ ਉਹਨੇ ਸੂਰਜ ਤੋਂ ਇੱਕ ਪਰਫੈਕਟ ਜਗ੍ਹਾ 'ਤੇ ਰੱਖਿਆ, ਉਨੀ ਕੁ ਦੂਰੀ 'ਤੇ ਰੱਖਿਆ ਵੀ ਜਿੱਥੇ ਬਹੁਤੀ ਜ਼ਿਆਦਾ ਠੰਡ ਵੀ ਨਾ ਹੋਵੇ, ਵੀ ਇੰਨੀ ਠੰਡ ਨਾ ਹੋ ਜਾਏ ਵੀ ਜੀਵਨ ਹੀ ਨਾ ਸੰਭਵ ਹੋ ਸਕੇ। ਇੰਨੀ ਜ਼ਿਆਦਾ ਨੇੜੇ ਵੀ ਨਹੀਂ ਰੱਖਿਆ ਵੀ ਇੰਨੀ ਹੀ ਗਰਮੀ ਹੋ ਜਾਏ ਸੂਰਜ ਦੇ ਨੇੜੇ ਹੋਣ ਕਰਕੇ ਜੀਵਨ ਹੀ ਨਾ ਸੰਭਵ ਹੋ ਸਕੇ। ਜਿੰਨੀ ਕੁ ਸਰਦੀ ਦੀ ਲੋੜ ਸੀ, ਜਿੰਨੀ ਕੁ ਗਰਮੀ ਦੀ ਲੋੜ ਸੀ, ਉਸ ਅਨੁਸਾਰ ਵਾਹਿਗੁਰੂ ਨੇ ਧਰਤੀ ਨੂੰ ਸੂਰਜ ਤੋਂ ਉਨੀ ਕੁ ਦੂਰੀ 'ਤੇ ਰੱਖਿਆ।
ਜੇ ਧਰਤੀ ਸੂਰਜ ਦੇ ਥੋੜਾ ਨੇੜੇ ਹੋ ਜਾਏ ਤਾਂ ਵੀ ਜੀਵਨ ਖਤਮ ਹੋ ਜਾਏਗਾ, ਜੇ ਦੂਰ ਹੋ ਜਾਏ ਤਾਂ ਵੀ ਜੀਵਨ ਖਤਮ ਹੋ ਜਾਏਗਾ। ਫਿਰ ਅਰਬਾਂ ਖਰਬਾਂ ਸਾਲਾਂ ਤੋਂ ਧਰਤੀ ਘੁੰਮ ਰਹੀ ਹੈ ਸੂਰਜ ਦੇ ਦੁਆਲੇ। ਕਿਹੜੇ ਉਹ ਵਾਹਿਗੁਰੂ ਦੇ ਨਿਯਮ ਨੇ ਜਿਨ੍ਹਾਂ ਦੇ ਵਿੱਚ ਉਹ ਆਪਣੀ ਦੂਰੀ ਨੂੰ ਇੱਕ ਪਰਫੈਕਟ ਤਰੀਕੇ ਨਾਲ, ਸਹੀ ਪ੍ਰੋਪਰ ਤਰੀਕੇ ਨਾਲ ਜਿਹੜਾ ਉਹਨੂੰ ਪੂਰਾ ਕਰਦੀ ਹੈ। ਹਾਲਾਂਕਿ ਵੇਖੋ, ਮਸਕੀਨ ਜੀ ਕਹਿੰਦੇ ਹੁੰਦੇ ਸੀ ਆਪਣੀ ਕਥਾ ਦੇ ਵਿੱਚ, ਬਈ ਬੰਦੇ ਨੇ ਧਰਤੀ ਤੇ ਨੇਕਾਂ ਤਰ੍ਹਾਂ ਦੇ ਲਾਅ ਬਣਾਏ ਨੇ, ਕਾਨੂੰਨ ਬਣਾਏ ਨੇ। ਮੰਨ ਲਓ ਟ੍ਰੈਫਿਕ ਦੇ ਰੂਲਾਂ ਦੀ ਗੱਲ ਕਰ ਲਈਏ, ਨੇਕਾਂ ਤਰ੍ਹਾਂ ਦੇ ਲਾਅ ਹੋਣ ਦੇ ਬਾਵਜੂਦ ਕਿੰਨੇ ਹੀ ਲੱਖਾਂ ਐਕਸੀਡੈਂਟ ਹੋ ਜਾਂਦੇ ਨੇ, ਕਿੰਨੀਆਂ ਜਾਨਾਂ ਚਲੀਆਂ ਜਾਂਦੀਆਂ ਨੇ। ਪਰ ਵਾਹਿਗੁਰੂ ਨੇ ਜਿਹੜੇ ਲਾਅ ਬਣਾਏ ਨੇ, ਜਿਹੜੇ ਨਿਯਮ ਬਣਾਏ ਨੇ, ਕਿੰਨੇ ਹੀ ਤਾਰੇ ਘੁੰਮ ਰਹੇ ਨੇ, ਸੂਰਜ ਘੁੰਮ ਰਿਹਾ ਹੈ, ਅਰਬਾਂ ਖਰਬਾਂ ਤਾਰੇ ਜਿਹੜੇ ਨੇ ਉਹ ਅਲੱਗ-ਅਲੱਗ ਗਲੈਕਸੀਜ਼ ਵਿੱਚ ਘੁੰਮ ਰਹੇ ਨੇ, ਸਾਡੀ ਧਰਤੀ ਘੁੰਮ ਰਹੀ ਹੈ, ਪਰ ਕਦੇ ਆਪਸ ਵਿੱਚ ਟਕਰਾਅ ਨਹੀਂ ਹੁੰਦਾ। ਔਰ ਹਰ ਚੀਜ਼ ਇੱਕ ਸਹੀ ਤਰੀਕੇ ਨਾਲ ਆਪਣਾ ਕੰਮ ਕਰ ਰਹੀ ਹੈ। ਤੇ ਇਹ ਕਿਵੇਂ ਹੋ ਰਿਹਾ ਸਾਰਾ ਕੁਝ? ਇਹ ਵਾਹਿਗੁਰੂ ਦੇ ਹੁਕਮ ਦੇ ਵਿੱਚ ਹੋ ਰਿਹਾ ਹੈ। ਗੁਰੂ ਸਾਹਿਬ ਉਸੇ ਹੁਕਮ ਦੀ ਗੱਲ ਕਰ ਰਹੇ ਨੇ। ਕਹਿੰਦੇ ਹੁਕਮ ਨਾ ਕਹਿਆ ਜਾਈ, ਇੰਨਾ ਵੱਡਾ ਉਸ ਦਾ ਹੁਕਮ ਹੈ, ਇੰਨਾ ਕਮਾਲ ਦਾ ਉਹਦਾ ਹੁਕਮ ਹੈ ਜਿਹਨੂੰ ਜ਼ੁਬਾਨ ਨਾਲ ਬਿਆਨ ਵੀ ਨਹੀਂ ਕੀਤਾ ਜਾ ਸਕਦਾ। ਕਿਉਂਕਿ ਜੇ ਬੰਦਾ ਬ੍ਰਹਿਮੰਡ ਦਾ ਅੰਤ ਪਾ ਲਵੇ ਤੇ ਫਿਰ ਉਹਦੇ ਹੁਕਮ ਦਾ ਵੀ ਅੰਤ ਪਾਇਆ ਜਾ ਸਕਦਾ ਹੈ। ਜੇ ਉਹਦੇ ਬ੍ਰਹਿਮੰਡ ਦਾ ਹੀ ਅੰਤ ਨਹੀਂ, ਕੋਈ ਦੂਰੀ ਦਾ ਹੀ ਅੰਤ ਨਹੀਂ, ਕਿੰਨੇ ਤਾਰੇ ਨੇ, ਕਿੰਨੀਆਂ ਧਰਤੀਆਂ ਨੇ, ਬ੍ਰਹਿਮੰਡ ਕਿੰਨਾ ਵੱਡਾ ਹੈ। ਕੋਟ ਬ੍ਰਹਿਮੰਡ ਕੋ ਠਾਕੁਰ ਸੁਆਮੀ, ਉਹ ਕਰੋੜਾਂ ਕਰੋੜਾਂ ਬ੍ਰਹਿਮੰਡਾਂ ਦਾ ਮਾਲਕ ਹੈ। ਜੇ ਉਹਦਾ ਬ੍ਰਹਿਮੰਡ ਇੰਨਾ ਵੱਡਾ ਹੈ ਤੇ ਬ੍ਰਹਿਮੰਡ ਦੇ ਉੱਤੇ ਜਿਹੜਾ ਹੁਕਮ ਕੰਮ ਕਰ ਰਿਹਾ ਉਹ ਤੇ ਫਿਰ ਬ੍ਰਹਿਮੰਡ ਤੋਂ ਵੀ ਵੱਡਾ ਹੋ ਗਿਆ। ਜਿਹੜੇ ਉਸ ਵਾਹਿਗੁਰੂ ਦੇ ਨਿਯਮ ਕੰਮ ਕਰ ਰਹੇ ਨੇ, ਜਿਹੜਾ ਉਹਦਾ ਹੁਕਮ ਚਲਾ ਰਿਹਾ ਸਾਰਾ ਕੁਝ, ਉਹ ਤੇ ਫਿਰ ਉਹਦੇ ਹੁਕਮ ਤੋਂ ਵੀ ਵੱਡਾ ਹੈ। ਕਿਉਂਕਿ ਏਡੇ ਏਡੇ ਤਾਰੇ ਸਾਇੰਸ ਨੇ ਖੋਜ ਲਏ ਨੇ, ਉਹਨਾਂ ਦਾ ਪਤਾ ਲਾ ਲਿਆ, ਜਿਨ੍ਹਾਂ 'ਚ ਜਿਹੜਾ ਸਾਡਾ ਸੂਰਜ ਹੈ ਜਿਹਦੇ 'ਚ ਲੱਖਾਂ ਧਰਤੀਆਂ ਸਮਾ ਸਕਦੀਆਂ ਨੇ, ਤੇ ਏਡੇ ਏਡੇ ਤਾਰੇ ਨੇ ਜਿਹਦੇ 'ਚ ਅਰਬਾਂ ਖਰਬਾਂ ਸੂਰਜ ਵੀ ਥੋੜ੍ਹੇ ਪੈ ਜਾਂਦੇ ਨੇ ਜੇ ਉਹਦੇ ਵਿੱਚ ਸਮਾਉਣੇ ਹੋਣ, ਉਹ ਇੰਨੇ ਵੱਡੇ ਨੇ। ਤੇ ਫਿਰ ਉਹਨਾਂ ਤੋਂ ਵੱਡਾ ਹੁਕਮ ਹੈ ਪ੍ਰਮਾਤਮਾ ਦਾ ਜਿਹੜਾ ਸਾਰਾ ਕੁਝ ਚਲਾ ਰਿਹਾ ਹੈ। ਗੁਰੂ ਸਾਹਿਬ ਕਹਿੰਦੇ ਉਹਦੇ ਹੁਕਮ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਨਾਨਕ ਕਥਨਾ ਕਰੜਾ ਸਾਰ, ਇਹ ਤੇ ਲੋਹੇ ਨੂੰ ਚਬਾਉਣ ਵਾਲੀ ਗੱਲ ਹੋ ਗਈ। ਸ਼ਬਦ ਹੀ ਨਹੀਂ ਹੈਗੇ ਇੰਨੇ ਵੱਡੇ ਜਿਹੜੇ ਉਹਦੇ ਹੁਕਮ ਨੂੰ ਬਿਆਨ ਕਰ ਸਕਣ। ਕੋਈ ਵੀ ਭਾਸ਼ਾ ਹੋਵੇ, ਕਿੱਡਾ ਵੀ ਸ਼ਬਦ ਹੋਵੇ, ਉਹਦੇ ਹੁਕਮ ਨੂੰ ਦੱਸਿਆ ਹੀ ਨਹੀਂ ਜਾ ਸਕਦਾ। ਹੁਕਮੀ ਹੋਵਣ ਜੀ ਹੁਕਮ ਮਿਲੈ ਵਡਿਆਈ, ਪਾਤਸ਼ਾਹ ਅੱਗੇ ਫਰਮਾਉਂਦੇ ਨੇ, ਉਹਦੇ ਹੁਕਮ ਦੇ ਵਿੱਚ ਹੀ ਸਾਰੇ ਜੀਵ ਜੰਤੂ ਪੈਦਾ ਹੁੰਦੇ ਨੇ ਤੇ ਹੁਕਮ ਦੇ ਵਿੱਚ ਹੀ ਕਿਸੇ ਨੂੰ ਵਡਿਆਈ ਮਿਲਦੀ ਹੈ। ਹੁਣ ਤੁਸੀਂ ਜੀਵਾਂ ਦੀ ਗੱਲ ਵੇਖੋ, ਕਿੰਨੇ ਹੀ ਰੰਗਾਂ ਦੇ ਜੀਵ ਉਹਨੇ ਪੈਦਾ ਕੀਤੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਜੀਵ, ਉਹਨਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਸਰੀਰ ਪੈਦਾ ਕੀਤੇ ਨੇ। ਹੁਣ ਜੇ ਅਸੀਂ ਆਪਣੇ ਮਨੁੱਖੀ ਸਰੀਰ ਦੀ ਹੋਈ ਗੱਲ ਕਰ ਲਈਏ, ਕਿੰਨੀਆਂ ਹੀ ਤਰ੍ਹਾਂ ਦੀਆਂ ਇਹਦੇ ਵਿੱਚ ਨਾੜੀਆਂ ਪੈਦਾ ਕਰਤੀਆਂ। ਹਰ ਅੰਗ ਨੂੰ ਕਿਵੇਂ ਉਸਨੇ ਬਣਾਇਆ, ਹਰ ਅੰਗ ਸਰੀਰ ਵਿੱਚ ਕਿਵੇਂ ਕੰਮ ਕਰ ਰਿਹਾ ਹੈ। ਵਾਹਿਗੁਰੂ ਨੇ ਇਸ ਸਰੀਰ ਨੂੰ ਜਿਸ ਤਰੀਕੇ ਨਾਲ ਬਣਾਇਆ ਹੈ, ਉਹ ਵੀ ਕਮਾਲ ਦੀ ਰਚਨਾ ਕੀਤੀ ਹੈ। ਕਮਾਲ ਦੀ ਇੱਕ ਮਸ਼ੀਨ ਉਸ ਵਾਹਿਗੁਰੂ ਨੇ ਇਸ ਸਰੀਰ ਨੂੰ ਬਣਾਇਆ, ਜਿਹਦਾ ਪੂਰੀ ਤਰ੍ਹਾਂ ਅੰਤ ਨਹੀਂ ਅੱਜ ਤੱਕ ਪਾਇਆ ਜਾ ਸਕਿਆ। ਤੇ ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਹੁਕਮੀ ਹੋਵਣ ਜੀ, ਕਿੰਨੇ ਹੀ ਤਰ੍ਹਾਂ ਦੇ ਜੀਵ ਨੇ, ਕਿੰਨੇ ਸੋਹਣੇ ਸੋਹਣੇ ਜੀਵ ਉਹਨੇ ਪੈਦਾ ਕੀਤੇ ਨੇ। ਇੱਕ ਛੋਟੀ ਜਿਹੀ ਕੀੜੀ ਵੀ ਉਹਨੇ ਬਣਾਈ ਹੈ, ਔਰ ਕੀੜੀ ਦੇ ਜਿਹੜਾ ਅੰਦਰ ਦਾ ਸਰੀਰ ਹੈ, ਅੰਦਰੋਂ ਉਹ ਕਿਵੇਂ ਕੰਮ ਕਰ ਰਿਹਾ। ਇੱਕ ਛੋਟੇ ਜਿਹੇ ਜੀਵ ਦਾ ਸਰੀਰ, ਕਮਾਲ ਦੀ ਗੱਲ ਹੈ ਨਾ। ਇੱਕ ਛੋਟਾ ਜਿਹਾ ਕੀੜਾ ਹੈ, ਇੱਕ ਛੋਟੀ ਜਿਹੀ ਕੀੜੀ ਹੈ, ਜਾਂ ਉਸ ਤੋਂ ਹੋਰ ਵੀ ਛੋਟੇ ਜੀਵ ਨੇ, ਛੋਟੇ ਛੋਟੇ ਜੀਵ ਨੇ, ਔਰ ਕਈ ਇਸ ਤਰ੍ਹਾਂ ਦੇ ਜੀਵ ਨੇ ਜਿਨ੍ਹਾਂ ਨੂੰ ਅਸੀਂ ਆਪਣੀਆਂ ਅੱਖਾਂ ਨਾਲ ਵੇਖ ਵੀ ਨਹੀਂ ਸਕਦੇ, ਇੰਨੇ ਬਰੀਕ ਨੇ। ਫਿਰ ਇੰਨੇ ਛੋਟੇ ਜੀਵਾਂ ਦੇ ਸਰੀਰ ਕਿਵੇਂ ਬਣਾਏ, ਫਿਰ ਉਹਨਾਂ ਜੀਵਾਂ ਦੇ ਅੰਦਰ ਦੀ ਜੋ ਸੰਰਚਨਾ ਹੈ ਉਹ ਕਿਵੇਂ ਵਰਕ ਕਰ ਰਹੀ ਹੈ। ਕਮਾਲ ਦੀ ਗੱਲ ਹੈ ਨਾ। ਗੁਰੂ ਸਾਹਿਬ ਫਰਮਾਉਂਦੇ ਨੇ, ਵੱਡੇ ਤੋਂ ਵੱਡੇ ਜੀਵ, ਛੋਟੇ ਤੋਂ ਛੋਟੇ ਜੀਵ ਉਹਨੇ ਬਣਾਏ ਤੇ ਕਿੰਨੇ ਹੀ ਤਰ੍ਹਾਂ ਦੇ ਰੰਗ ਉਹਨੇ ਭਰਤੇ।
ਹੁਣ ਮੋਰ ਦੇ ਖੰਭਾਂ ਦੇ ਵਿੱਚ ਕਿੰਨੇ ਸੋਹਣੇ ਸੋਹਣੇ ਰੰਗ ਉਸ ਵਾਹਿਗੁਰੂ ਨੇ ਭਰੇ ਨੇ। ਇੱਕ ਤਿਤਲੀ ਦੇ ਖੰਭਾਂ ਦੇ ਵਿੱਚ ਕਿੰਨੇ ਸੋਹਣੇ ਸੋਹਣੇ ਰੰਗ ਉਹਨੇ ਭਰੇ ਨੇ। ਫਿਰ ਇੱਕ ਬਹਾਦਰ ਜਾਨਵਰ ਸ਼ੇਰ ਬਣਾਤਾ, ਇੱਕ ਵੱਡੇ ਤੋਂ ਵੱਡੇ ਸਰੀਰ ਵਾਲਾ ਜਾਨਵਰ ਹਾਥੀ ਬਣਾਤਾ, ਔਰ ਸਭ ਵਿੱਚ ਅਲੱਗ-ਅਲੱਗ ਗੁਣ ਪਾਏ। ਗੁਰੂ ਸਾਹਿਬ ਫਰਮਾਉਂਦੇ ਨੇ, ਹੁਕਮੀ ਹੋਵਣ ਜੀ ਹੁਕਮ ਮਿਲੈ ਵਡਿਆਈ। ਪਾਤਸ਼ਾਹ ਫਰਮਾਉਂਦੇ ਨੇ ਉਹਦੇ ਹੁਕਮ ਦੇ ਨਾਲ ਹੀ ਕਿਸੇ ਨੂੰ ਵਡਿਆਈ ਮਿਲਦੀ ਹੈ, ਚਾਹੇ ਉਹ ਕੋਈ ਹੋਰ ਜੀਵ ਹੋਵੇ, ਚਾਹੇ ਮਨੁੱਖੀ ਸਰੀਰ ਹੋਵੇ, ਕੋਈ ਮਨੁੱਖ ਹੋਵੇ, ਇਹ ਵਡਿਆਈ ਵੀ ਪ੍ਰਮਾਤਮਾ ਦੇ ਹੁਕਮ ਦੇ ਅਨੁਸਾਰ ਹੀ ਮਿਲਦੀ ਹੈ। ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਐ। ਪਾਤਸ਼ਾਹ ਫਰਮਾਉਂਦੇ ਨੇ, ਕੋਈ ਉਹਦੇ ਹੁਕਮ ਦੇ ਵਿੱਚ ਉੱਤਮ ਹੈ, ਕੋਈ ਨੀਚ ਬਣ ਜਾਂਦਾ ਹੈ। ਵੇਖੋ ਵਾਹਿਗੁਰੂ ਜਿਹੜਾ ਉਹਦਾ ਹੁਕਮ ਕੰਮ ਕਰ ਰਿਹਾ, ਗੁਰੂ ਸਾਹਿਬ ਉਹਨੂੰ ਕਿਵੇਂ ਸਮਝਾ ਰਹੇ ਨੇ ਦੂਜੀ ਪੌੜੀ 'ਚ। ਪਹਿਲਾਂ ਉਹਨਾਂ ਨੇ ਬ੍ਰਹਿਮੰਡ ਤੋਂ ਸ਼ੁਰੂਆਤ ਕੀਤੀ ਵੀ ਇਹ ਸਾਰਾ ਕੁਝ ਹੁਕਮ 'ਚ ਬਣਿਆ, ਹੁਕਮ 'ਚ ਜੀਵ ਬਣੇ, ਹੁਕਮ ਦੇ ਵਿੱਚ ਫਿਰ ਜਿਹੜੇ ਜੀ ਨੇ ਕੋਈ ਉਹਦੇ 'ਚ ਉੱਤਮ ਨੇ, ਕੋਈ ਮਹਾਰਾਜ ਕਹਿੰਦੇ ਨੇ ਵੀ ਨੀਚ ਨੇ। ਫਿਰ ਕਹਿੰਦੇ ਜਿਹੜੇ ਉਹਨਾਂ ਦੇ ਜੀਵਨ ਵਿੱਚ ਦੁੱਖ ਸੁੱਖ ਆ ਰਹੇ ਨੇ ਉਹ ਵੀ ਹੁਕਮ ਦੇ ਵਿੱਚ ਨੇ, ਕਈਆਂ ਤੇ ਬਖਸ਼ਿਸ਼ ਵਰਤ ਰਹੀ ਹੈ ਉਹ ਵੀ ਹੁਕਮ ਦੇ ਵਿੱਚ ਹੈ। ਫਿਰ ਅੱਗੇ ਉਹਨਾਂ ਨੇ ਕਿਹਾ ਹੁਕਮ ਤੋਂ ਬਾਹਰ ਨਹੀਂ ਕੋਈ ਹੋ ਸਕਦਾ। ਜਿਹੜਾ ਵਾਹਿਗੁਰੂ ਦਾ ਹੁਕਮ ਵਰਤ ਰਿਹਾ ਹੈ ਉਹਦੇ ਚੋਂ ਕੋਈ ਬਾਹਰ ਨਹੀਂ ਨਿਕਲ ਸਕਦਾ। ਸਤਿਗੁਰੂ ਕਹਿੰਦੇ ਨੇ, ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਏ ਹੈ। ਜੇ ਅਸੀਂ ਬਾਕੀ ਜੀਵਾਂ ਦੇ ਵਿੱਚ ਵੀ ਗੱਲ ਕਰ ਲਈਏ ਤੇ ਹੁਣ ਕਈ ਜੀਵ ਕਿੰਨੇ ਉੱਤਮ ਨੇ। ਹੁਣ ਇੱਕ ਹੰਸ ਹੈ, ਉਹ ਵੀ ਇੱਕ ਜੀਵ ਹੈ, ਪਰ ਉਹਨੂੰ ਵਾਹਿਗੁਰੂ ਨੇ ਕਿੰਨਾ ਉੱਤਮ ਬਣਾਇਆ। ਇੱਕ ਪਾਸੇ ਇੱਲ ਹੈ, ਕਾਂ ਹੈ, ਉਹਨਾਂ ਦੇ ਕਰਮ ਜਿਹੜੇ ਨੇ ਉਹ ਬੜੇ ਨੀਚ ਨੇ। ਗੁਰੂ ਸਾਹਿਬ ਨੇ ਇੱਲ ਦਾ ਵੀ ਜ਼ਿਕਰ ਕੀਤਾ ਨਾ ਬਾਣੀ 'ਚ ਵੀ, ਫਿਰਦੀ ਫਿਰਦੀ ਦਹਿ ਦਿਸ਼ਾ ਜਲ ਪਰਬਤ ਬਨਰਾਏ, ਜਿੱਥੈ ਡਿੱਠਾ ਮਿਰਤਕੋ ਇੱਲ ਬੈਠੀ ਆਏ। ਇੱਲ ਦੀ ਉਡਾਰੀ ਬੜੀ ਉੱਚੀ ਹੁੰਦੀ ਹੈ ਅਸਮਾਨ 'ਚ, ਔਰ ਜਦੋਂ ਉੱਡ ਰਹੀ ਹੁੰਦੀ ਹੈ ਨਾ, ਉਡਾਰੀ ਉਹਦੀ ਬਹੁਤ ਉੱਚੀ ਆ, ਪਰ ਨਜ਼ਰ ਉਹਦੀ ਜ਼ਮੀਨ ਤੇ ਹੁੰਦੀ ਹੈ। ਉਹਨੂੰ ਜਿੱਥੇ ਕਿਤੇ ਕੋਈ ਮੁਰਦਾ ਸਰੀਰ ਮਿਲ ਗਿਆ, ਕਿਤੇ ਕਿਸੇ ਜਾਨਵਰ ਦੀਆਂ ਪਈਆਂ ਹੱਡੀਆਂ ਦਿਸ ਪਈਆਂ, ਉਹਨੇ ਉਸੇ ਟਾਈਮ ਹੀ ਥੱਲੇ ਆ ਜਾਣਾ ਤੇ ਉੱਥੇ ਆ ਕੇ ਉਹਨੇ ਠੂੰਗੇ ਮਾਰਨ ਲੱਗ ਪੈਣਾ। ਸਤਿਗੁਰੂ ਕਹਿੰਦੇ ਨੇ ਕਈ ਜੀਵ ਉਹ ਨੇ ਜਿਹੜੇ ਬੜੇ ਉੱਤਮ ਨੇ, ਔਰ ਜਿੰਨੀਆਂ ਵੀ ਚੀਜ਼ਾਂ ਵਾਹਿਗੁਰੂ ਨੇ ਬਣਾਈਆਂ ਨੇ, ਹੁਣ ਵੇਖੋ ਇੱਕ ਪੱਥਰ ਹੈ ਤੇ ਕਈ ਪੱਥਰ ਬੜੇ ਉੱਤਮ ਹੁੰਦੇ ਨੇ। ਹੀਰਾ ਵੀ ਤਾਂ ਇੱਕ ਪੱਥਰ ਚੋਂ ਹੀ ਬਣਦਾ ਨਾ ਹੌਲੀ ਹੌਲੀ, ਉਹ ਕਿੰਨਾ ਕੀਮਤੀ ਹੈ। ਸੰਗਮਰਮਰ ਉਹ ਵੀ ਪੱਥਰ ਹੈ, ਕਿੰਨਾ ਕੀਮਤੀ ਹੈ। ਹੋਰ ਵੀ ਕਿੰਨੇ ਤਰ੍ਹਾਂ ਦੇ ਪੱਥਰ ਜਿਹੜੇ ਬੜੇ ਕੀਮਤੀ ਨੇ। ਫਿਰ ਇੱਕ ਉਹ ਵੀ ਪੱਥਰ ਹੁੰਦੇ ਨੇ ਜਿਹੜੇ ਰਾਹਾਂ 'ਚ ਹੀ ਰੁਲਦੇ ਰਹਿੰਦੇ ਨੇ, ਜਿਹੜੇ ਦੂਜਿਆਂ ਨੂੰ ਠੇਡੇ ਮਾਰਨ ਦਾ ਹੀ ਕੰਮ ਕਰਦੇ ਰਹਿੰਦੇ ਨੇ। ਫਿਰ ਹੋਰ ਅਸੀਂ ਵਨਸਪਤੀ ਵੱਲ ਵੇਖ ਸਕਦੇ ਹਾਂ। ਇੱਕ ਪਾਸੇ ਚੰਦਨ ਦਾ ਰੁੱਖ ਹੈ, ਉਹਨੂੰ ਵਾਹਿਗੁਰੂ ਨੇ ਕਿੰਨਾ ਉੱਤਮ ਬਣਾਇਆ। ਦੂਜੇ ਪਾਸੇ ਇੱਕ ਕਿੱਕਰ ਦਾ ਰੁੱਖ ਹੈ ਜਿਹਦੇ ਤੇ ਕੰਡੇ ਲੱਗਦੇ ਨੇ। ਫੁੱਲਾਂ ਦੀ ਗੱਲ ਕਰ ਲਓ, ਇੱਕ ਅੱਕ ਦਾ ਬੂਟਾ ਹੈ ਜਿਹੜਾ ਰਾਹ ਦੇ ਕੰਢੇ ਤੇ ਖੜਾ ਹੈ, ਜਿਹਦੇ ਵੱਲ ਕੋਈ ਧਿਆਨ ਨਹੀਂ ਦਿੰਦਾ। ਤੇ ਦੂਜੇ ਪਾਸੇ ਉਸ ਵਾਹਿਗੁਰੂ ਨੇ ਕਿੱਡੇ ਸੋਹਣੇ ਸੋਹਣੇ ਫੁੱਲ ਜਿਹੜੇ ਨੇ ਉਹ ਪੈਦਾ ਕੀਤੇ। ਕਮਲ ਦਾ ਫੁੱਲ ਹੈ, ਗੁਲਾਬ ਦਾ ਫੁੱਲ ਹੈ, ਗੇਂਦੇ ਦਾ ਫੁੱਲ ਹੈ, ਚਮੇਲੀ ਦਾ ਫੁੱਲ ਹੈ, ਕਿੰਨੇ ਹੀ ਕੀਮਤੀ ਕੀਮਤੀ ਫੁੱਲ ਨੇ। ਸਤਿਗੁਰੂ ਫਰਮਾਉਂਦੇ ਨੇ, ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਏ ਹੈ। ਜਿਹੜੇ ਬੰਦੇ ਦੇ ਜੀਵਨ ਵਿੱਚ, ਜੀਵਾਂ ਦੇ ਜੀਵਨ ਵਿੱਚ ਦੁੱਖ ਤੇ ਸੁੱਖ ਵੀ ਆਉਂਦੇ ਨੇ ਨਾ, ਇਹ ਵੀ ਪਿਛਲੇ ਕਰਮਾਂ ਦੇ ਅਨੁਸਾਰ ਹੀ ਜਿਹੜੇ ਨੇ ਉਸ ਵਾਹਿਗੁਰੂ ਦੇ ਹੁਕਮ ਦੇ ਵਿੱਚ ਬੰਦੇ ਨੂੰ ਭੁਗਤਣੇ ਪੈਂਦੇ ਨੇ। ਪਰ ਸਾਡੇ ਜੀਵਨ 'ਚ ਕੀ ਹੁੰਦਾ ਹੈ ਵੀ ਮੰਨ ਲਓ ਜੇ ਸੁੱਖ ਆ ਜਾਏ ਤੇ ਅਸੀਂ ਆਪਣਾ ਨਾਮ ਅੱਗੇ ਕਰ ਦਿੰਦੇ ਹਾਂ ਵੀ ਮੇਰੇ ਕਰਕੇ ਹੈ। ਦੁੱਖ ਆ ਜਾਏ ਉਹ ਕਿਸੇ ਤੇ ਸੁੱਟ ਦਿੰਦੇ ਹਾਂ। ਮੰਨ ਲਓ ਦੁੱਖ ਆ ਗਿਆ, ਜੇ ਹੋਰ ਕਿਸੇ ਤੇ ਨਹੀਂ ਤੇ ਰੱਬ ਤੇ ਸੁੱਟ ਹੀ ਦੇਵਾਂਗੇ ਨਾ, ਪਰਮਾਤਮਾ ਵੱਲ ਤੇ ਇਸ਼ਾਰਾ ਕਰ ਹੀ ਦਿਆਂਗੇ ਵੀ ਉਹਦੇ ਕਰਕੇ ਸਾਡੀ ਜ਼ਿੰਦਗੀ 'ਚ ਦੁੱਖ ਆਇਆ। ਪਰ ਸੁੱਖ ਆ ਜਾਏ ਅਸੀਂ ਕਦੇ ਨਹੀਂ ਕਹਿੰਦੇ ਵੀ ਕਿਸੇ ਕਰਕੇ ਆਇਆ, ਵਾਹਿਗੁਰੂ ਨੇ ਦਿੱਤਾ ਹੈ, ਪਰਮਾਤਮਾ ਨੇ ਦਿੱਤਾ ਹੈ, ਜਾਂ ਮੇਰੇ ਪਿਛਲੇ ਕਰਮਾਂ ਕਰਕੇ ਆਇਆ। ਉਦੋਂ ਕਹਿੰਦੇ ਆ ਵੀ ਮੈਂ ਮਿਹਨਤ ਬੜੀ ਕੀਤੀ, ਮੈਂ ਇਸ ਤਰ੍ਹਾਂ ਕੀਤਾ, ਮੇਰੇ ਕਰਕੇ ਹੋਇਆ, ਮੈਂ ਬਹੁਤ ਸਿਆਣਾ ਹਾਂ, ਮੇਰੀਆਂ ਸਿਆਣਪਾਂ ਕਰਕੇ ਹੋਇਆ ਹੈ। ਗੁਰੂ ਸਾਹਿਬ ਫਰਮਾਉਂਦੇ ਨਹੀਂ, ਜਿੱਦਣ ਤੂੰ ਇਹ ਗੱਲ ਮੰਨ ਲਏਗਾ ਨਾ ਵੀ ਸੁੱਖ ਵੀ ਉਹਦੇ ਹੁਕਮ 'ਚ ਆਉਂਦਾ ਹੈ ਤੇ ਫਿਰ ਦੁੱਖ ਵੀ ਉਹਦੇ ਹੁਕਮ 'ਚ ਆਉਂਦਾ ਹੈ, ਜਾਂ ਤੇ ਦੋਵੇਂ ਗੱਲਾਂ ਹੀ ਮੰਨ ਲੈਣਾ। ਜੇ ਦੁੱਖ ਕਹਿੰਦਾ ਉਹ ਦਿੰਦਾ ਤੇ ਫਿਰ ਸੁੱਖ ਹੁੰਦਾ ਉਦੋਂ ਵੀ ਕਿਹਾ ਕਰ ਵੀ ਉਹ ਹੀ ਦਿੰਦਾ। ਤੇ ਜੇ ਫਿਰ
ਤੂੰ ਕਹਿੰਦਾ ਵੀ ਦੁੱਖ ਉਹ ਦਿੰਦਾ ਤੇ ਸੁੱਖ ਮੇਰੇ ਕਰਕੇ ਹੈ, ਫਿਰ ਇਹ ਤੇ ਦੁਬਦਾ ਦੋਗਲੀ ਗੱਲ ਹੋ ਗਈ ਨਾ। ਇੱਕ ਪਾਸਾ ਫੜਨਾ ਪਏਗਾ। ਜੇ ਦੁੱਖ ਦਿੱਤੇ ਨੇ, ਜੇ ਉਹਨੇ ਦਿੱਤੇ ਨੇ, ਫਿਰ ਸੁੱਖ ਵੀ ਉਹ ਹੀ ਦਿੰਦਾ ਹੈ। ਫਿਰ ਸੁੱਖ ਵੇਲੇ ਵੀ ਸਾਨੂੰ ਕਹਿਣਾ ਚਾਹੀਦਾ ਕਿ ਪ੍ਰਮਾਤਮਾ ਨੇ ਦਿੱਤੇ ਨੇ। ਸਤਿਗੁਰੂ ਫਰਮਾਉਂਦੇ ਨੇ ਅੱਗੇ, ਇੱਕ ਨਾ ਹੁਕਮੀ ਬਖਸ਼ੀਸ਼, ਇੱਕ ਹੁਕਮੀ ਸਦਾ ਭਵਾਈ ਹੈ। ਗੁਰੂ ਨਾਨਕ ਦੇਵ ਸਾਹਿਬ ਕਿਰਪਾ ਕਰਦੇ ਨੇ, ਕਹਿੰਦੇ ਇੱਕ ਉਹ ਜੀਵ ਨੇ ਜਿਨ੍ਹਾਂ ਤੇ ਵਾਹਿਗੁਰੂ ਦੀ ਬੜੀ ਬਖਸ਼ਿਸ਼ ਹੈ, ਬੜੀ ਕਿਰਪਾ ਹੈ। ਇੱਕ ਹੁਕਮੀ ਸਦਾ ਭਵਾਈ ਹੈ, ਇੱਕ ਉਹ ਨੇ ਜਿਹੜੇ ਉਹਦੇ ਹੁਕਮ ਦੇ ਵਿੱਚ ਜਨਮ ਮਰਨ ਦੇ ਚੱਕਰ 'ਚ ਹੀ ਪਏ ਰਹਿੰਦੇ ਨੇ। ਜੰਮ ਜੰਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਲੰਮੈ। ਲੱਖ 84 ਭਰਮ ਤਿਆਂ ਦੁਲੱਭ ਜਨਮ ਅਬ ਪਾਇਓ ਏ, ਨਾਨਕ ਨਾਮ ਸਮਾਲ ਤੂੰ 100 ਦਿਨ ਨੇੜਾ ਆਇਓ ਏ। ਜਿਹੜਾ 84 ਲੱਖ ਦਾ ਗੇੜਾ ਹੈ ਨਾ, 84 ਲੱਖ ਜਿਹੜੀਆਂ ਜੂਨਾਂ ਨੇ, ਔਰ ਉਹਨਾਂ ਦੇ ਵਿੱਚ ਜਿਹੜਾ ਮਨੁੱਖਾ ਜੀਵਨ ਹੈ, ਗੁਰੂ ਸਾਹਿਬ ਕਹਿੰਦੇ ਇਹ ਬਹੁਤ ਜ਼ਿਆਦਾ ਕੀਮਤੀ ਹੈ। ਇਹ ਸਾਰੀਆਂ ਜੂਨਾਂ ਤੋਂ ਜ਼ਿਆਦਾ ਉੱਤਮ ਹੈ। ਭਈ ਪ੍ਰਾਪਤ ਮਾਨੁਖ ਦੇ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਸਤਿਗੁਰੂ ਕਹਿੰਦੇ ਨੇ ਇੱਕ ਉਹ ਨੇ ਜਿਹੜੇ ਉਹਦੀ ਬਖਸ਼ਿਸ਼ ਤੋਂ ਵਾਂਝੇ ਰਹਿ ਗਏ। ਇੱਕ ਉਹ ਨੇ ਜਿਹੜੇ ਜਨਮ ਮਰਨ ਦੇ ਚੱਕਰ ਵਿੱਚ ਭਟਕ ਰਹੇ ਨੇ, ਇਹ ਵੀ ਉਹਦੇ ਹੁਕਮ ਦੇ ਵਿੱਚ ਹੀ ਹੋ ਰਿਹਾ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਕਹਿੰਦੇ ਨੇ ਸਾਰਾ ਕੁਝ ਉਹਦੇ ਹੁਕਮ 'ਚ ਹੀ ਹੈ, ਹੁਕਮ 'ਚੋਂ ਬਾਹਰ ਨਹੀਂ ਹੋਇਆ ਜਾ ਸਕਦਾ। ਸਭ ਕੁਝ ਉਹਦੇ ਹੁਕਮ ਦੇ ਵਿੱਚ ਹੈ। ਹੁਣ ਇੱਕ ਉਦਾਹਰਨ ਤੋਂ ਸਮਝ ਸਕਦੇ ਹਾਂ। ਮੰਨ ਲਓ ਕੋਈ ਮੱਛੀ ਸਮੁੰਦਰ 'ਚ ਰਹਿੰਦੀ ਹੈ ਤੇ ਉਹ ਕਵੇ ਵੀ ਸਮੁੰਦਰ ਕਿੱਥੇ ਹੈ, ਮੈਂ ਵੇਖਣਾ। ਹੁਣ ਉਹ ਸਮੁੰਦਰ ਦੇ ਵਿੱਚ ਰਹਿੰਦੀ ਹੈ, ਜੇ ਉਹ ਸਮੁੰਦਰ ਨੂੰ ਲੱਭਣ ਤੁਰੇ, ਕਿਉਂਕਿ ਸਮੁੰਦਰ ਤੋਂ ਬਾਹਰ ਹੋ ਹੀ ਨਹੀਂ ਸਕਦੀ, ਲੱਭਿਆ ਉਸ ਚੀਜ਼ ਨੂੰ ਜਾ ਸਕਦਾ ਜਿਹੜੀ ਦੂਰ ਹੋਵੇ। ਮੱਛੀ ਦਾ ਆਲਾ ਦੁਆਲਾ ਹੀ ਸਮੁੰਦਰ ਹੈ, ਉਹ ਸਮੁੰਦਰ ਦੇ ਵਿੱਚ ਹੀ ਰਹਿੰਦੀ ਹੈ। ਹੁਣ ਜੇ ਉਹ ਸਮੁੰਦਰ ਲੱਭਣ ਤੁਰੇਗੀ ਤੇ ਉਹ ਕਦੇ ਵੀ ਨਹੀਂ ਲੱਭ ਪਾਏਗੀ। ਜੇ ਉਹ ਕਿਸੇ ਦੂਜੀਆਂ ਮੱਛੀਆਂ ਨੂੰ ਕਵੇ ਵੀ ਮੈਨੂੰ ਸਮੁੰਦਰ ਵਿਖਾਓ, ਮੈਂ ਸਮੁੰਦਰ ਵੇਖਣਾ, ਤੇ ਉਹ ਕਿਵੇਂ ਵਿਖਾਉਣਗੀਆਂ ਸਮੁੰਦਰ? ਕਿਉਂਕਿ ਉਹ ਸਮੁੰਦਰ ਦੇ ਵਿੱਚ ਹੀ ਰਹਿੰਦੀ ਹੈ, ਔਰ ਬਹੁਤ ਸਾਰੀਆਂ ਚੀਜ਼ਾਂ ਦਾ ਜੋੜ ਇੱਕ ਸਮੁੰਦਰ ਹੈ। ਸਮੁੰਦਰ ਤੋਂ ਬਾਹਰ ਨਹੀਂ ਹੋ ਸਕਦੀ, ਔਰ ਸਮੁੰਦਰ ਤੋਂ ਜੇ ਬਾਹਰ ਹੋਏਗੀ ਤੇ ਫਿਰ ਉਹ ਵੇਖਣ ਵਾਲੀ ਬਚੇਗੀ ਨਹੀਂ, ਫਿਰ ਉਹਦਾ ਜੀਵਨ ਹੀ ਖਤਮ ਹੋ ਜਾਏਗਾ। ਇਸੇ ਤਰ੍ਹਾਂ ਜਿਵੇਂ ਅਸੀਂ ਇਸ ਧਰਤੀ ਤੇ ਰਹਿੰਦੇ ਹਾਂ, ਇਸ ਬ੍ਰਹਿਮੰਡ ਵਿੱਚ ਰਹਿੰਦੇ ਹਾਂ, ਅਸੀਂ ਪ੍ਰਮਾਤਮਾ ਦੇ ਵਿੱਚ ਹੀ ਰਹਿ ਰਹੇ ਹਾਂ। ਪ੍ਰਮਾਤਮਾ ਤੋਂ ਬਾਹਰ ਅਸੀਂ ਹੋ ਹੀ ਨਹੀਂ ਸਕਦੇ। ਸਾਡੇ ਆਲੇ ਦੁਆਲੇ ਪ੍ਰਮਾਤਮਾ ਹੀ ਹੈ। ਅਸੀਂ ਧਰਤੀ ਤੇ ਰਹਿੰਦੇ ਹਾਂ, ਉੱਪਰ ਖੁੱਲੀ ਛੱਤ ਹੈ, ਸੂਰਜ ਦੀਆਂ ਰੌਸ਼ਨੀ ਦੀਆਂ ਕਿਰਨਾਂ ਸਾਡੇ ਤੱਕ ਪਹੁੰਚ ਰਹੀਆਂ ਨੇ। ਅਰਬਾਂ ਖਰਬਾਂ ਦੀ ਗਿਣਤੀ ਵਿੱਚ ਸਾਨੂੰ ਰਾਤ ਨੂੰ ਆਕਾਸ਼ ਵਿੱਚ ਤਾਰੇ ਨਜ਼ਰ ਆਉਂਦੇ ਨੇ। ਇਹ ਸਾਰਾ ਕੁਝ ਕੀ ਹੈ? ਉਸ ਪ੍ਰਮਾਤਮਾ ਦਾ ਹੀ ਬਣਾਇਆ ਹੋਇਆ ਹੈ। ਇਹ ਪ੍ਰਮਾਤਮਾ ਦਾ ਹੀ ਘਰ ਹੈ, ਔਰ ਇਹਦੇ ਵਿੱਚੋਂ ਅਸੀਂ ਬਾਹਰ ਹੋ ਹੀ ਨਹੀਂ ਸਕਦੇ। ਕਿੰਨੀ ਵੀ ਕੋਈ ਬੰਦਾ ਕੋਸ਼ਿਸ਼ ਕਰੇ ਵੀ ਮੈਂ ਬ੍ਰਹਿਮੰਡ ਤੋਂ ਬਾਹਰ ਹੋ ਜਾਵਾਂ, ਨਹੀਂ ਹੋ ਸਕੇਗਾ, ਹੋਇਆ ਹੀ ਨਹੀਂ ਜਾ ਸਕਦਾ। ਇਸ ਕਰਕੇ ਪ੍ਰਮਾਤਮਾ ਹੀ ਸਾਡੇ ਆਲੇ ਦੁਆਲੇ ਹੈ, ਸਾਡੇ ਵਿੱਚ ਵੀ ਹੈ, ਸਾਡੇ ਆਲੇ ਦੁਆਲੇ ਵੀ ਹੈ। ਉਹਦੇ ਤੋਂ ਦੂਰ ਹੋਇਆ ਹੀ ਨਹੀਂ ਜਾ ਸਕਦਾ, ਕੋਈ ਤਰੀਕਾ ਹੀ ਨਹੀਂ। ਜੇ ਉਹਦੇ ਤੋਂ ਦੂਰ ਨਹੀਂ ਹੋਇਆ ਜਾ ਸਕਦਾ, ਫਿਰ ਉਹਦੇ ਹੁਕਮ ਤੋਂ ਵੀ ਅਸੀਂ ਦੂਰ ਨਹੀਂ ਹੋ ਸਕਦੇ। ਲੱਖ ਕੋਸ਼ਿਸ਼ ਕਰ ਲਈਏ, ਉਹਦੇ ਹੁਕਮ 'ਚ ਹੀ ਰਹਿਣਾ ਪਏਗਾ। ਜਨਮ ਉਹਦੇ ਹੁਕਮ ਨਾਲ ਹੋਇਆ ਤੇ ਮੌਤ ਵੀ ਉਹਦੇ ਹੁਕਮ ਨਾਲ ਹੀ ਹੋਣੀ ਹੈ। ਹੁਣ ਕੋਈ ਬੰਦਾ ਕਵੇ ਵੀ ਮੈਂ ਹੁਕਮ ਨਹੀਂ ਮੰਨਦਾ, ਮੈਂ ਹੁਕਮ ਤੋਂ ਬਾਹਰ ਹੋਣਾ, ਕਿਵੇਂ ਹੋਏਗਾ? ਮੰਨ ਲਓ ਇੱਕ ਬੱਚਾ ਜਵਾਨ ਹੋ ਰਿਹਾ ਹੈ, ਕੀ ਰੋਕਿਆ ਜਾ ਸਕਦਾ ਵੀ ਉਹ ਜਵਾਨ ਨਾ ਹੋਵੇ? ਇੱਕ ਜਵਾਨ ਬੁਢੇਪੇ ਵੱਲ ਵੱਧ ਰਿਹਾ, ਕੀ ਰੋਕਿਆ ਜਾ ਸਕਦਾ ਉਹ ਵਡੇਰਾ ਨਾ ਹੋਵੇ, ਬਜ਼ੁਰਗ ਨਾ ਹੋਵੇ? ਲੱਖ ਯਤਨ ਕਰ ਲਈਏ, ਹੌਲੀ ਹੌਲੀ ਬੁਢੇਪੇ ਨੇ ਆ ਹੀ ਜਾਣਾ। ਫਿਰ ਕੀ ਰੋਕਿਆ ਜਾ ਸਕਦਾ ਮੌਤ ਨਾ ਆਵੇ? ਉਹ ਇੱਕ ਦਿਨ ਆ ਹੀ ਜਾਣੀ ਹੈ। ਇਹ ਕੀ ਹੈ? ਸਾਰਾ ਕੁਝ ਹੁਕਮ ਹੀ ਹੈ ਨਾ। ਬੱਚੇ ਦਾ ਸਰੀਰ, ਬੱਚਾ ਇੱਕ ਜਨਮ ਲੈ ਕੇ ਧਰਤੀ ਤੇ ਆਇਆ, ਪ੍ਰਮਾਤਮਾ ਦੇ ਹੁਕਮ 'ਚ ਆਇਆ। ਸਰੀਰ ਵੱਡਾ ਹੋ ਰਿਹਾ, ਜਵਾਨ ਹੋ ਰਿਹਾ, ਹੁਕਮ 'ਚ ਹੋ ਰਿਹਾ। ਜਵਾਨ ਬੁਢੇਪੇ ਵੱਲ ਵੱਧ ਰਿਹਾ, ਹੁਕਮ 'ਚ ਹੋ ਰਿਹਾ। ਮੌਤ ਦਿਨ ਪ੍ਰਤੀ ਦਿਨ ਨੇੜੇ ਆ ਰਹੀ ਹੈ, ਹੁਕਮ 'ਚ ਆ ਰਹੀ ਹੈ। ਫਿਰ ਕੀ ਹੁਕਮ ਤੋਂ ਅਸੀਂ ਬਾਹਰ ਹੋ ਸਕਦੇ ਹਾਂ? ਕੋਈ ਵੀ ਨਹੀਂ ਹੋ ਸਕਦਾ। ਕੋਈ ਬੰਦਾ ਕਹਿੰਦਾ ਹੋਵੇ ਨਾ ਵੀ ਮੇਰਾ ਬੜਾ ਹੁਕਮ ਚੱਲਦਾ, ਪਿੰਡ 'ਚ ਚੱਲਦਾ ਮੇਰਾ ਹੁਕਮ, ਸ਼ਹਿਰ 'ਚ ਚੱਲਦਾ, ਦੇਸ਼ 'ਚ ਚੱਲਦਾ, ਪੂਰੀ ਦੁਨੀਆ 'ਚ ਚੱਲਦਾ, ਉਹ ਬੰਦਾ ਵੀ ਪ੍ਰਮਾਤਮਾ ਦੇ ਹੁਕਮ ਤੋਂ ਬਾਹਰ ਨਹੀਂ ਹੋ ਸਕਦਾ। ਜਿਹੜਾ ਸਾਡਾ ਸਰੀਰ ਹੈ ਨਾ, ਜੋ ਕੁਝ ਇਹਦੇ ਅੰਦਰ ਚੱਲ ਰਿਹਾ, ਪੂਰੇ ਸਰੀਰ ਵਿੱਚ
ਬਲੱਡ ਘੁੰਮ ਰਿਹਾ ਹੈ, ਅਸੀਂ ਸਾਹ ਲੈ ਰਹੇ ਹਾਂ, ਸਾਡਾ ਮਾਈਂਡ ਵਰਕ ਕਰ ਰਿਹਾ ਹੈ, ਇਹ ਵੀ ਵਾਹਿਗੁਰੂ ਦੇ ਹੁਕਮ ਦੇ ਵਿੱਚ ਕਰ ਰਿਹਾ ਹੈ। ਇਸ ਕਰਕੇ ਉਹਦੇ ਹੁਕਮ ਤੋਂ ਬਾਹਰ ਹੋਇਆ ਹੀ ਨਹੀਂ ਜਾ ਸਕਦਾ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੈ, ਤਾਹੂ ਮੈਂ ਕਹਿ ਨਾ ਕੋਏ। ਪਾਤਸ਼ਾਹ ਗੁਰੂ ਨਾਨਕ ਦੇਵ ਸਾਹਿਬ ਕਿਰਪਾ ਕਰਦੇ ਹਨ ਬਈ ਜਿਹੜਾ ਬੰਦਾ ਉਹਦੇ ਹੁਕਮ ਨੂੰ ਜਾਣ ਲੈਂਦਾ, ਜਿਹਨੂੰ ਇਹ ਸਮਝ ਆ ਗਈ ਨਾ ਵੀ ਸਾਰੀ ਰਚਨਾ ਵੀ ਹੁਕਮ 'ਚ ਹੈ, ਸਾਰੇ ਜੀਅ ਉਹਦੇ ਹੁਕਮ 'ਚ ਬਣੇ ਨੇ, ਜੋ ਕੁਝ ਹੋ ਰਿਹਾ ਉਹਦੇ ਹੁਕਮ 'ਚ ਹੋ ਰਿਹਾ। ਜੇ ਜਨਮ ਉਹਦੇ ਹੁਕਮ 'ਚ ਹੋਇਆ, ਮੌਤ ਉਹਦੇ ਹੁਕਮ 'ਚ ਹੋਣੀ ਹੈ, ਤੇ ਫਿਰ ਜਿਹੜਾ ਬਾਕੀ ਦਾ ਜੀਵਨ ਹੈ ਉਹ ਵੀ ਤਾਂ ਉਹਦੇ ਹੁਕਮ 'ਚ ਹੀ ਉਹ ਚੱਲ ਰਿਹਾ ਨਾ। ਫਿਰ ਸਤਿਗੁਰੂ ਕਹਿੰਦੇ ਨੇ ਜਿਹੜਾ ਇਹਨਾਂ ਸਾਰੀਆਂ ਗੱਲਾਂ ਨੂੰ ਸਮਝ ਲੈਂਦਾ ਹੈ, ਜਿਹੜਾ ਹੁਕਮ ਨੂੰ ਜਾਣ ਲੈਂਦਾ, ਜਿਹਨੂੰ ਦਿਸ ਪੈਂਦਾ ਵੀ ਕਿਵੇਂ ਹੁਕਮ ਕੰਮ ਕਰ ਰਿਹਾ ਪੂਰੇ ਬ੍ਰਹਿਮੰਡ ਵਿੱਚ ਔਰ ਸਾਡੇ ਜੀਵਨ 'ਚ, ਸਤਿਗੁਰੂ ਕਹਿੰਦੇ ਨੇ ਉਹ ਹੰਕਾਰ ਵਾਲੀ ਗੱਲ ਕਦੇ ਕਰਦਾ ਹੀ ਨਹੀਂ। ਉਹ ਕਦੇ ਨਹੀਂ ਕਹਿੰਦਾ ਵੀ ਮੈਂ ਕੁਛ ਕਰਦਾ, ਮੈਂ ਕੁਛ ਕੀਤਾ, ਮੈਂ ਕੁਛ ਕਰਾਂਗਾ। ਕਿਉਂ? ਕਿਉਂਕਿ ਉਹਨੂੰ ਇਸ ਵਿਰਾਟ ਵਿਸ਼ਾਲ ਬ੍ਰਹਿਮੰਡ ਵਿੱਚ ਪਰਮਾਤਮਾ ਦੇ ਵਰਕ ਕਰਦੇ ਹੋਏ ਨਿਯਮ ਦਿਸਣ ਲੱਗ ਪੈਂਦੇ ਨੇ। ਉਹਨੂੰ ਆਪਣੇ ਜੀਵਨ ਵਿੱਚ ਹੁਕਮ ਵਰਤਦਾ ਦਿਸਣ ਲੱਗ ਪੈਂਦਾ। ਫਿਰ ਮੈਂ ਦਾ ਕੋਈ ਸਵਾਲ ਹੀ ਨਹੀਂ ਰਹਿ ਜਾਂਦਾ। ਫਿਰ ਆਪਣਾ ਆਪ ਇੰਨਾ ਛੋਟਾ ਨਜ਼ਰ ਆਉਣ ਲੱਗ ਪੈਂਦਾ ਹੈ ਵੀ ਮੇਰੀ ਤੇ ਕੋਈ ਹਸਤੀ ਹੋਈ ਨਹੀਂ, ਮੈਂ ਕੁਛ ਕਰਨ ਜੋਗਾ ਹੀ ਨਹੀਂ, ਨਾ ਮੈਂ ਕੁਛ ਕਰ ਸਕਦਾ। ਕਿਉਂਕਿ ਜਨਮ ਵੀ ਉਹਦੀ ਮਰਜ਼ੀ ਨਾਲ ਹੋਇਆ, ਉਦੋਂ ਮੇਰੀ ਮਰਜ਼ੀ ਨਹੀਂ ਚੱਲੀ। ਜਦੋਂ ਮੌਤ ਹੋਣੀ ਹੈ ਉਦੋਂ ਵੀ ਮੇਰੀ ਮਰਜ਼ੀ ਨਹੀਂ ਚੱਲਣੀ। ਇਸ ਕਰਕੇ ਮੇਰੀ ਮਰਜ਼ੀ ਤਾਂ ਕਿਤੇ ਚੱਲਦੀ ਹੋਈ ਨਹੀਂ, ਮਰਜ਼ੀ ਚੱਲਦੀ ਆ ਉਸ ਦੀ, ਉਸ ਵਾਹਿਗੁਰੂ ਦੀ। ਔਰ ਕਈ ਵਾਰੀ ਜੋ ਮੈਂ ਸੋਚਦਾ ਉਹ ਵਾਹਿਗੁਰੂ ਦੀ ਮਰਜ਼ੀ ਨਾਲ ਮੇਲ ਖਾ ਜਾਂਦੀ ਹੈ। ਮੇਰੀ ਮਰਜ਼ੀ ਤੇ ਮੈਨੂੰ ਲੱਗਣ ਲੱਗ ਪੈਂਦਾ ਵੀ ਮੈਂ ਸੋਚਿਆ ਸੀ ਤਾਂ ਹੋਇਆ। ਨਹੀਂ, ਬਹੁਤ ਕੁਝ ਐਸਾ ਸਾਡੀ ਜ਼ਿੰਦਗੀ 'ਚ ਹੁੰਦਾ ਹੈ ਜੋ ਅਸੀਂ ਸੋਚਦੇ ਰਹਿੰਦੇ ਹਾਂ, ਨਹੀਂ ਹੁੰਦਾ, ਬਿਲਕੁਲ ਉਹਦੇ ਉਲਟ ਹੋ ਜਾਂਦਾ। ਕਿਤੇ ਕਿਤੇ ਉਹ ਹੋ ਜਾਂਦਾ ਜੋ ਅਸੀਂ ਸੋਚਦੇ ਹਾਂ, ਕਿਉਂਕਿ ਉਹ ਸਾਡਾ ਸੋਚਿਆ ਵਾਹਿਗੁਰੂ ਦੇ ਹੁਕਮ ਨਾਲ ਮੇਲ ਖਾ ਜਾਂਦਾ ਹੈ ਤੇ ਸਾਨੂੰ ਭੁਲੇਖਾ ਪੈ ਜਾਂਦਾ ਹੈ ਕਿ ਮੈਂ ਸੋਚਦਾ, ਮੈਂ ਕਰਦਾ, ਮੇਰੇ ਸੋਚਣ ਕਰਕੇ ਹੁੰਦਾ ਹੈ। ਗੁਰੂ ਸਾਹਿਬ ਫਰਮਾਉਂਦੇ ਨੇ ਜਿਹਨੂੰ ਇਹ ਗੱਲ ਸਮਝ ਆ ਗਈ, ਹੁਕਮ ਜਿਹਨੇ ਸਮਝ ਲਿਆ, ਉਹਦੇ ਅੰਦਰੋਂ ਸਾਰੇ ਸੰਘਰਸ਼ ਖਤਮ ਹੋ ਗਏ। ਉੱਥੋਂ ਸ਼ੁਰੂਆਤ ਹੁੰਦੀ ਹੈ ਸਮਰਪਣ ਦੀ। ਦੋ ਚੀਜ਼ਾਂ ਨੇ ਨਾ, ਇੱਕ ਸੰਘਰਸ਼ ਹੈ, ਇੱਕ ਸਮਰਪਣ ਹੈ। ਸਮਰਪਣ ਕੀ ਹੈ? ਭਾਣਾ, ਜਿਹਦਾ ਜ਼ਿਕਰ ਗੁਰੂ ਸਾਹਿਬ ਜੀ ਪਹਿਲੀ ਪੌੜੀ 'ਚ ਵੀ ਜਿੱਥੇ ਕੀਤਾ ਸੀ, ਲਾਸਟ ਪੰਕਤੀ ਵਿੱਚ, ਕਿ ਕਿਵ ਸਚਿਆਰਾ ਹੋਈ ਹੈ, ਕਿਵ ਕੂੜਾ ਟੁੱਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਰਜ਼ਾ 'ਚ, ਹੁਕਮ 'ਚ ਰਹਿਣਾ, ਭਾਣੇ 'ਚ ਰਹਿਣਾ, ਇਹ ਕੀ ਹੈ? ਸਮਰਪਣ, ਸਰੈਂਡਰ ਕਰ ਦੇਣਾ, ਸਿਰ ਝੁਕਾ ਦੇਣਾ ਉਸ ਵਾਹਿਗੁਰੂ ਅੱਗੇ ਵੀ ਸਭ ਕੁਝ ਤੂੰ ਹੀ ਹੈ, ਮੈਂ ਤੇ ਇੱਕ ਸੁੱਕੇ ਪੱਤੇ ਵਰਗਾ, ਜਿੱਥੇ ਤੇਰੇ ਹੁਕਮ ਦੀ ਹਵਾ ਮੈਨੂੰ ਲੈ ਜਾਏਗੀ ਮੈਂ ਜਾਣ ਵਾਸਤੇ ਤਿਆਰ ਹਾਂ। ਪਰ ਜਿਹੜਾ ਸੰਘਰਸ਼ ਹੈ ਉਹ ਬੰਦੇ ਨੂੰ ਹਮੇਸ਼ਾ ਦੁਖੀ ਕਰਦਾ ਰਹਿੰਦਾ। ਅਸੀਂ ਆਪਣੇ ਜੀਵਨ 'ਚ ਵੀ ਵੇਖ ਸਕਦੇ ਹਾਂ, ਅਸੀਂ ਆਪਣੇ ਅੰਦਰ ਹੀ ਲੜਦੇ ਰਹਿੰਦੇ ਹਾਂ ਬਈ ਮੇਰੇ ਨਾਲ ਇੰਜ ਕਿਉਂ ਹੋ ਗਿਆ, ਮੈਂ ਇੱਥੇ ਕਿਉਂ ਨਹੀਂ ਪਹੁੰਚ ਸਕਿਆ, ਇਹ ਪਦਵੀ ਮੈਨੂੰ ਕਿਉਂ ਨਹੀਂ ਮਿਲ ਸਕੀ, ਮੈਂ ਜੀਵਨ 'ਚ ਕੁਝ ਕਿਉਂ ਨਹੀਂ ਕਰ ਸਕਿਆ, ਇਹ ਕਿਉਂ ਵਾਪਰ ਗਿਆ, ਇਹ ਕਿਉਂ ਹੋ ਗਿਆ, ਜੋ ਮੈਂ ਸੋਚਿਆ ਸੀ ਕਿਉਂ ਨਹੀਂ ਹੋਇਆ। ਇਹ ਕੀ ਹੈ? ਸੰਘਰਸ਼ ਹੀ ਹੈ, ਇਹ ਲੜਾਈ ਹੈ ਅੰਦਰ ਦੀ। ਔਰ ਇਹ ਸੰਘਰਸ਼ ਬੰਦੇ ਨੂੰ ਹਮੇਸ਼ਾ ਦੁਖੀ ਕਰਦਾ ਰਹਿੰਦਾ ਹੈ। ਜਿੱਦਣ ਸਮਰਪਣ ਆ ਗਿਆ ਨਾ, ਜਿੱਥੇ ਮੈਨੂੰ ਵਾਹਿਗੁਰੂ ਨੇ ਪੈਦਾ ਕੀਤਾ, ਠੀਕ ਪੈਦਾ ਕੀਤਾ, ਜਿੱਥੇ ਮੈਨੂੰ ਉਹਨੇ ਰੱਖਿਆ ਸਹੀ ਰੱਖਿਆ, ਜੋ ਕੁਝ ਉਹਨੇ ਮੈਨੂੰ ਦਿੱਤਾ ਆਪਣੇ ਮਰਜ਼ੀ ਅਨੁਸਾਰ, ਮੇਰੀ ਝੋਲੀ ਅਨੁਸਾਰ ਠੀਕ ਦਿੱਤਾ ਹੈ। ਜੋ ਕੁਛ ਮੇਰੇ ਜੀਵਨ 'ਚ ਹੋ ਰਿਹਾ, ਚਾਹੇ ਦੁੱਖ ਨੇ ਸੁੱਖ ਨੇ, ਉਹਦੀ ਮਰਜ਼ੀ 'ਚ ਹੀ ਹੋ ਰਹੇ ਨੇ, ਉਹਦੇ ਹੁਕਮ 'ਚ ਹੀ ਹੋ ਰਹੇ ਨੇ। ਅੱਗੇ ਵੀ ਜੋ ਕੁਝ ਹੋਏਗਾ ਉਹਦੀ ਮਰਜ਼ੀ 'ਚ ਹੀ ਹੋਏਗਾ ਔਰ ਠੀਕ ਹੋਏਗਾ। ਇਹ ਹੈ ਸਮਰਪਣ। ਇੱਥੇ ਹੁਣ ਸਾਰੇ ਸੰਘਰਸ਼ ਖਤਮ ਹੋ ਗਏ ਔਰ ਜਿੱਦਣ ਸਮਰਪਣ ਆ ਗਿਆ, ਸੰਘਰਸ਼ ਖਤਮ ਹੋ ਗਏ, ਉਦਣ ਆਨੰਦ ਆ ਗਿਆ। ਉਦਣ ਹੁਣ ਸਾਰਾ ਕੁਝ ਵਾਹਿਗੁਰੂ ਤੇ ਛੱਡਤਾ। ਔਰ ਜਿੱਥੇ ਸੰਘਰਸ਼ ਹੈ, ਜਿੱਥੇ ਲੜਾਈ ਹੈ, ਉੱਥੇ ਕਦੇ ਸ਼ਾਂਤੀ ਨਹੀਂ ਹੋ ਸਕਦੀ। ਜੇ ਅੰਦਰ ਹੀ ਲੜਦੇ ਰਵਾਂਗੇ, ਦੁਖੀ ਰਵਾਂਗੇ। ਗੁਰੂ ਸਾਹਿਬ ਇਹੀ ਸਮਝਾਉਂਦੇ ਨੇ, ਨਾਨਕ ਹੁਕਮੈ ਜੇ ਬੁਝੈ, ਤਾਹੂ ਮੈਂ ਕਹਿ ਨਾ ਕੋਈ। ਜਿੱਦਣ ਤੈਨੂੰ ਹੁਕਮ ਦੀ ਸਮਝ ਆ ਗਈ ਨਾ, ਸਾਰੇ ਝਗੜੇ ਮੁੱਕ ਜਾਣਗੇ। ਹੰਕਾਰ ਵੀ ਅੰਦਰੋਂ ਖਤਮ ਹੋ ਜਾਏਗਾ, ਮੈਂ ਮੇਰੀ ਵੀ ਖਤਮ ਹੋ ਜਾਏਗੀ। ਫਿਰ ਅੰਦਰੋਂ ਇਹ ਹੀ ਨਿਕਲੇਗਾ, ਜਲਸ ਤੂੰ ਹੀ, ਥਲਸ ਤੂੰ ਹੀ, ਨਦਸ ਤੂੰ ਹੀ, ਨਿਦਸ ਤੂੰ ਹੀ। ਬਸ ਸਭ ਕੁਝ ਤੂੰ ਹੀ ਹੈ, ਸਭ ਕੁਝ ਤੂੰ ਹੀ ਹੈ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਜਬ ਆਪਾ ਪਰਕਾ ਮਿਟ ਗਿਆ, ਜਤ ਦੇਖੂੰ ਤਤ ਤੂੰ। ਫਿਰ ਤਾਂ ਕਿਸੇ ਹਰਟ
ਦੇ ਵਿੱਚੋਂ ਆਉਂਦੀ ਆਵਾਜ਼ ਵੀ ਸੁਣ ਕੇ ਲੱਗਦਾ ਹੈ ਵੀ ਇਹ ਵੀ ਤੂੰ ਹੀ ਕਰ ਰਹੀ ਹੈ। ਹਰ ਹਟ ਪੀ ਤੂੰ ਕਰੈ, ਬੋਲੇ ਭਲੀ ਬਾਣ। ਇਸ ਕਰਕੇ ਜਿੱਦਣ ਅੰਦਰ ਸਮਰਪਣ ਭਾਵ ਆਏਗਾ ਉਦਣ ਸੰਘਰਸ਼ ਖਤਮ ਹੋ ਜਾਣਗੇ, ਉਦਣ ਹੁਕਮ ਦੀ ਸਮਝ ਆ ਜਾਏਗੀ। ਗੁਰੂ ਨਾਨਕ ਦੇਵ ਸਾਹਿਬ ਜੀ ਦੀ ਮਹਾਨ ਪਵਿੱਤਰ ਬਾਣੀ ਜਪਜੀ ਸਾਹਿਬ ਦੀ 2 ਪੌੜੀ ਦੀ ਇਹ ਵਿਆਖਿਆ ਜੋ ਤੁਸੀਂ ਸਰਵਣ ਕੀਤੀ ਹੈ, ਇੰਨੀਆਂ ਕੁ ਬੇਨਤੀਆਂ ਦਾਸ ਵੱਲੋਂ ਪ੍ਰਵਾਨ ਕਰਿਓ ਜੀ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਵਿੱਚ ਸਾਂਝ ਪਾਓ, ਬੁਲਾਓ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।